अस्सलाम वालेकुम जी, मैं थोड़ा अपना होस्ट बाबा जी, और अज मैं उस जगह देते पहुँच गया वहाँ कि जिन्हें 10 साल वास्ते इंडियन सरकार ने एक PM दिता जिदा नाम से डॉक्टर सरदार मनमोहन सिंह। जी हाँ जी, कांग्रेस के लीडर जोड़े ने डॉक्टर सरदार मनमोहन सिंह इस घर के ही पैदा हुए। अज आ घर खाली है, इतिहासिक घर, तारीखी घर जोड़ा है यह खाली है। मैं कह कि इन म्यूजियम बदल दौ, मैं कह कि इस घर के अंदर होर कुछ नहीं तो मनमोहन सिंह जी दी जिहड़ियां यादां ने उन्होंने ही संभाल के रख दौ। लेकिन कुदरत भी कदी कदार बहुत इंसाफ करती है, घर जिहड़ा है उहदा बिल्कुल रख रखाओ या देख दिखाओ जिहड़ा है अज भी उस तरह ही है जिस तरह कि 1932 का सी। आओ अंदर आओ, मैं तुहानूं दिखाना वा किस तरीके नाल जिहड़ियां गल्लां मैं कह रहा वा वह किस तरह सच साबित होंदियां ने। यह तुसीं बारी देखो, उहनां दे पुरखां दे हत्थां दीआं लगियां होईआं बारियां जिहड़ियां ने वह लगियां होईआं ने। इहनां दे घर दा ड्राइंग रूम सी, यानी कि उन्होंने बैठक है, मेहमान खाना जिन्हों कहा जाता है। हाँ जी प्लीज सर, यह देखो जरा तुम यह दो जड़ियाँ उन्होंने दो खिड़कियाँ के दरमियान मैं खड़ोता हुआ, यह दोवें खिड़कियाँ जो मेहमान आते हो गए तो यह खुलती होएगी। और मैं बड़ा शुक्रगुजार हाँ पिंड वासियों का, वो पूरा तावन करते हैं जोड़ा कोई बंदा आता है उन्होंने देखने वास्ते। क्या हाल है निके तो सन? ठीक है जी, ठीक ठाक हो? पानी हनी कह के आ रहे हो जी? तो साड़े मेहमान है, साड़े मेहमान है तो पानी चलो जी, मेहमान आए जी उन्होंने ना पानी जान चाह पीना जी, तो जी गुआड़ मता जी। शायद तो समझ ना आ रही हो, अगे आओ जी प्लीज। की कर रहे हो? आप घूम लो। मैं कह रहा बच्चे कह रहे ने कि सरदार मनमोहन सिंह तो इतने मौजूद नहीं, असी उन्होंने पिंड वासी हैं, जो कोई घर वेखण लिया आता तो असी चाह पानी पूछने हैं। यह पानी लैके आए ना साडे वास्ते, क्योंकि कहिंदे ने तुसी पिंड दे मेहमान हो। ठीक है जी, सरदारां दे घर कोई नहीं रहिंदा हुण, इस वास्ते तुसी साडे मेहमान हो। देखो जिस मिट्टी विच इन्ना प्यार होएगा तां ही ते लोग उन्हों अज भी देख देख के याद कर करके रोंदे ने, और याद कर करके इस मिट्टी नूं फुलदे नहीं है। मैं कहंगा कि यह जिहड़े जिंदरे वजे ने इन्हां मकानां नूं, कोई सोच सकदा सी कि इत्थों एक आम जिहा मोहना उठ के जाके इंडिया का PM बन जाएगा। एक बारी PM बनेगा, दूसरी बारी PM बनेगा, क्या बात है, बहुत वड्डी गल है अगर देखा जाए तो। यह मिट्टी कितनी जरखेज़ है, इस कच्ची मिट्टी नूं देख के मेरा दिल करता है कि मैं यहाँ तो चक के देखा तो या मैं खुशबू ला के वेखा क्या कितनी कि जरखेज़ है मिट्टी जिदे विचों इंडियन सरकार नूं 2 PM मिले। एक मिले इंदर आई के गुजराल, इंदर कुमार गुजराल। हाँ एक चीज़ और मैं तुहानूं दसदा चलां कि यह दादका पिंड है सरदार मनमोहन सिंह जी का, और उन्हों का जोड़ा नानका पिंड है उनका नाम है पड़ी दरवेजा। उत्थे दादका पिंड है इंदर कुमार गुजराल का और नानका पिंड है इन्हों का। देखो कैसी अल्लामिया की शान है, इतों ज़्यादा दूर नहीं है, तकरीबन 1 घंटे की ड्राइव के उत्ते अगर तुम चले जाते तो पड़ी दरवेजा या परी दरवाजा जिन्होंने कहा जाता है। यह जी उन्होंने घर का ड्राइंग रूम जिदे बहर बैठ के मैं इंटरव्यू कर रहा सी, तुहानू स्पीच कर रहा सी। ते अगले पासे है तुसी देखो, यह वो जगह है जिथे कि सरदार मनमोहन सिंह जिहड़े सी पैदा हुए सन। यह देखो अज भी वो निशानियां जिहड़ियां ने, लोग कहिंदे ने जी तुसी खत्म कर दिता। यह देखो यह कच्चियां मिट्टी दीआं पौड़ियां यह चढ़ रही ने। यह देखो, थैंक यू शजील। यह पौड़ियां दे उत्ते कदी सरदार मनमोहन सिंह भी चढ़े होणगे। यह देखो यह छत ते जांदे होणगे इस जगह दत्तों, क्या बात है। और यह कमरा है कि ठीक है जी, इन्हें भी ताला लगा हुआ है। और प्री पार्टीशन ने इन्हां दे थले पत्थर दा पत्थर लगे हुए, पत्थर दे उत्ते मिट्टी दा इन्हां ने काम किया हुआ है। तुसी वेख रहे हो डॉक्टर सरदार मनमोहन सिंह जी का घर। थैंक यू गिजवान साहब, तुसी साड़ी वॉक विच नहीं आए ना ही कोई तुसी जवाब दिता। एनीवेज यह है जी उन्हों का घर, डॉक्टर सरदार मनमोहन सिंह जिथे दसते हैं कि पैदा हुए सन। यह वो घर ने, 2 कमरे सन। ठीक है जी, हूँ यह फैमिली जी जिन्हों को घर से वह माइग्रेट कर गए ने रावलपिंडी नू सिटी नू। थैंक्स रेव, थैंक्स देवरानिया। यह 2 रूम्स जोड़े ने अपनी ओरिजिनल हालत ने अज भी, जिथे कि डॉक्टर सरदार मनमोहन सिंह पैदा हुए।
ਲੱਕੜੀ ਦੀ ਛੱਤ ਜਿਹੜੀ ਅੱਜ ਵੀ ਖਲੋਤੀ ਹੋਈ ਹੈ। ਠੀਕ ਹੈ ਜੀ। ਇਹ ਪਿੰਡ ਦੇ ਬੱਚੇ ਦੱਸਦੇ ਨੇ ਕਿ ਸਾਨੂੰ ਸਕੂਲ ਦੇ ਵਿੱਚ ਦੱਸਿਆ ਜਾਂਦਾ ਇੱਥੇ ਕਿ ਸਾਡੇ ਸਕੂਲ ਦਾ ਜਿਹੜਾ ਸਟੂਡੈਂਟ ਹੈ ਉਹ ਜਾ ਕੇ ਇੰਡੀਆ ਦਾ ਵਜ਼ੀਰ ਆਜ਼ਮ ਬਣਿਆ। ਕਿਵੇਂ ਬੱਚੇ, ਤੁਹਾਨੂੰ ਕਦੋਂ ਪਤਾ ਲੱਗਾ, ਕਿਤਨੀ ਕਲਾਸ 'ਚ ਪੜ੍ਹਦੇ ਸੋ ਜਿਸ ਵੇਲੇ ਤੁਹਾਨੂੰ ਦੱਸਿਆ ਉਹਨਾਂ ਨੇ? ਜੀ, ਮੈਂ ਪੜ੍ਹਦਾ ਸਾਂ ਚੌਥੀ ਕਲਾਸ ਵਿੱਚ ਜੀ। ਅਤੇ ਕੀ ਦੱਸਿਆ ਤੁਹਾਨੂੰ ਉਸਤਾਦਾਂ ਨੇ? ਉਸਤਾਦ ਨੇ ਦੱਸਿਆ ਜੀ ਮੋਹਨ ਸਿੰਘ ਇੱਥੇ ਰਹਿ ਕੇ ਗਿਆ ਜੀ ਜੀ ਅਤੇ ਇੱਥੇ ਕੋਠੇ ਬਣਾ ਗਿਆ ਅਤੇ ਲਾਨ ਬਣਾ ਗਿਆ, ਲਾਈਟਾਂ ਸ਼ਮਸ਼ੀਆਂ ਲਵਾ ਗਿਆ, ਸ਼ਮਸੀ ਲਾਈਟਾਂ ਵੀ ਉਹਨਾਂ ਨੇ ਲਵਾਈਆਂ ਨੇ, ਉਹਨਾਂ ਵੀ ਲਵਾ ਕੇ ਸੜਕਾਂ ਵੀ ਬਣਵਾ ਗਿਆ। ਵਾਹ ਜੀ ਵਾਹ। ਬਾਹਰ ਖੁਦ ਵੀ ਲਾਈਟਾਂ ਲਵਾਈਆਂ। ਸਹੀ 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 ਸਹੀ। ਅਤੇ ਇਹ ਘਰ ਜਿਹੜਾ ਇਹ ਤੁਹਾਡਾ ਪੂਰੇ ਪਿੰਡ ਦੇ ਬੱਚਿਆਂ ਨੂੰ ਪਤਾ ਕਿ ਮਨਮੋਹਨ ਦਾ ਘਰ ਹੈ? ਲਓ ਜੀ, ਇੱਥੇ ਬੱਚੇ ਬੱਚੇ ਨੂੰ ਪਤਾ ਹੈ ਜੀ ਸਰਦਾਰ ਮਨਮੋਹਨ ਸਿੰਘ ਦੇ ਘਰ ਦਾ ਜੀ। ਹਰਪ੍ਰੀਤ ਵੀਰ ਜੀ ਥੈਂਕ ਯੂ, ਹਰਪਿੰਦਰ ਵੀਰ ਜੀ ਥੈਂਕ ਯੂ, ਅਰਵਿੰਦਰ ਵੀਰ ਜੀ ਥੈਂਕ ਯੂ, ਜਤਿੰਦਰ ਵੀਰ ਜੀ ਥੈਂਕ ਯੂ, ਸਰਵਜੀਤ ਵੀਰ ਜੀ ਥੈਂਕ ਯੂ, ਗੁਰਜੀਤ ਵੀਰ ਜੀ ਥੈਂਕ ਯੂ। ਇਹ ਜੀ ਉਹ ਘਰ ਹੈ, ਇਹ ਉਹ ਦਰਵਾਜ਼ੇ ਨੇ ਜਿੱਥੇ ਇੰਡੀਅਨ PM ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਜਿਹੜੇ ਪੈਦਾ ਹੋਏ ਸਨ। ਇਹਨਾਂ ਦੇ ਦੋ ਘਰ ਨੇ, ਇੱਕ ਘਰ ਅੱਗੇ ਹੈ ਉਹਦੇ 'ਚ ਇਸ ਵੇਲੇ ਫੈਮਿਲੀ ਵਸੀ ਹੋਈ ਹੈ, ਉਹਦੇ ਉੱਤੇ ਇੱਕ ਓਨਕਾਰ ਵੀ ਲਿਖਿਆ ਹੋਇਆ। ਲੇਕਿਨ ਇਹ ਉਹ ਘਰ ਜਿਹੜੇ ਪਹਿਲੇ ਘਰ ਸਨ, ਫਿਰ ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਪੁਰਖਿਆਂ ਨੇ ਥੋੜ੍ਹੇ ਜਿਹੇ ਪਿੰਡ ਦੀ ਨੁੱਕਰ 'ਚ ਜਾ ਕੇ ਘਰ ਬਣਾਏ ਸਨ। ਇਹ ਦੇਖੋ ਉਹਦੀ ਝਲਕ ਜਿਹੜੀ ਹੈ ਤੁਹਾਨੂੰ ਅੱਜ ਵੀ ਮਿਲਦੀ ਹੈ। ਇਹ ਲੋਕ ਇਸੇ ਤਰ੍ਹਾਂ ਮੇਨਟੇਨ ਕਰਦੇ ਰਹੇ ਨੇ ਇਸ ਘਰ ਨੂੰ। ਮੈਂ ਕਹਾਂਗਾ ਅਗਰ ਦੇਖਿਆ ਜਾਵੇ ਤਾਂ ਖਾਲਸਾ ਪੰਥ ਲਈ ਇੱਕ ਮਿਊਜ਼ੀਅਮ ਤੋਂ ਘੱਟ ਹੈ ਘਰ ਨਹੀਂ ਹੈ। ਆ ਜੀ, ਹੁਣ ਤਾਂ ਵਿਹਲਾ ਹੀ ਪਿਆ ਹੋਇਆ, ਦੇਖ ਲਓ ਤੁਸੀਂ ਲੋਕ ਲੱਗਾ ਹੋਇਆ, ਇਹ ਵੀ ਲੋਕ ਲੱਗਾ ਹੋਇਆ, ਔਰ ਇਹ ਫੈਮਿਲੀ ਜਿਹੜੀ ਹੈ ਪਿੰਡੀ ਸ਼ਿਫਟ ਹੋ ਗਈ ਹੈ। ਹੁਣ ਤਾਂ ਇੱਥੇ ਬਸ ਤੁਸੀਂ ਕਹਿ ਸਕਦੇ ਹੋ ਕਿ ਉਜਾੜਾ ਹੀ ਪਿਆ ਹੋਇਆ, ਇਹ ਲੋਕ ਲੱਗਾ ਹੋਇਆ। ਇਹਦੇ 'ਤੇ ਵੀ ਬੱਬਰ ਲਿਖਿਆ ਹੋਇਆ। ਜੀਵਨਦੀਪ ਜੀ ਸ਼ੁਕਰੀਆ, ਬਿਸ਼ਾਰਤ ਸੇਠੀ ਜੀ ਥੈਂਕ ਯੂ। ਹੁਣ ਤਾਂ ਬਸ ਇਹ ਦੇਖ ਲਓ ਤੰਬੂੜੀਆਂ ਦੇ ਖਖਰੇ ਲੱਗੇ ਹੋਏ ਨੇ ਇੱਥੇ ਵੀ, ਅਤੇ ਇੱਧਰ ਵੀ ਲੱਗੇ ਨੇ ਤੰਬੂੜੀਆਂ ਦੇ ਖਖਰੇ ਇਹ ਰੋਸ਼ਨਦਾਨਾਂ ਦੇ ਅੰਦਰੋਂ। ਥੈਂਕ ਯੂ ਬਲਜੀਤ ਜੀ, ਥੈਂਕ ਯੂ ਜਸਪਾਲ ਜੀ। ਇਹ ਜੀ ਰਸੋਈ ਘਰ ਹੈ, ਇਸ ਜਗ੍ਹਾ ਦੇ ਉੱਤੇ ਰਸੋਈ ਸੀ, ਕਿਚਨ ਸੀ, ਜੀ ਹਾਂ, ਉਹ ਡੰਗਰ ਵਛਾ ਬੰਧਣ ਦੀ ਜਗ੍ਹਾ ਸੀ। ਫਿਰ ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਕਾਫੀ ਚੇਂਜਿੰਗ ਆਈ ਇਸ ਘਰ ਦੇ ਵਿੱਚ, ਇਹ ਲੋਕ ਬਾਹਰ ਸ਼ਿਫਟ ਹੋ ਗਏ ਪਿੰਡ ਤੋਂ ਥੋੜ੍ਹਾ ਜਿੰਨਾ ਹਟਵਾਂ, ਨਵੇਂ ਘਰ ਜਿਹੜੇ ਸਨ ਉੱਥੇ ਇਸ ਜਗ੍ਹਾ ਤੋਂ। ਚਲੋ ਮੈਂ ਥੋੜ੍ਹਾ ਜਿੰਨਾ, ਮੈਨੂੰ ਮੇਰਾ ਵੀ ਦਿਲ ਕਰ ਰਿਹਾ ਕਿ ਮੈਂ ਕੱਚੀਆਂ ਪੌੜੀਆਂ ਦੇ ਉੱਤੇ ਚੜ੍ਹਾਂ। ਲਓ ਜੀ ਆਹ ਦੇਖ ਲਓ ਜੀ, ਕੱਚੇ ਕੋਠੇ, ਕੱਚੀ ਛੱਤ ਹੈ ਅੱਜ ਵੀ। ਉਹੀ ਨਜ਼ਾਰਾ ਪੰਜਾਬ ਦਾ ਪੁਰਾਣਾ। ਆਓ ਜੀ ਤੁਹਾਨੂੰ ਫਿਰ ਇੱਕ ਵਾਰੀ ਇਹਦਾ ਬਾਹਰ ਤੋਂ ਨਜ਼ਾਰਾ ਕਰਵਾਉਣਾ ਮੈਂ। ਇਹ ਘਰ ਦਾ ਡਰਾਇੰਗ ਰੂਮ ਸੀ, ਠੀਕ ਹੈ ਜੀ, ਆਪਣੀ ਅਸਲ ਹਾਲਤ ਦੇ ਵਿੱਚ ਹੈ ਅੱਜ ਵੀ। ਇਹਦੇ ਬਾਹਰੋਂ ਬੜਾ ਪਿਆਰਾ ਨਜ਼ਾਰਾ ਜੀ, ਦੇਖ ਲਓ ਜੀ ਘਰ ਕੱਚਾ ਹੈ, ਹਾਂਜੀ, ਖਿੜਕੀਆਂ ਦੇਖੋ ਤੁਸੀਂ, ਉਸ ਵੇਲੇ ਵੀ ਵੈਂਟੀਲੇਸ਼ਨ ਦਾ ਸਿਸਟਮ ਜਿਹੜਾ ਹੈ ਉਹ ਰੱਖਿਆ ਗਿਆ ਸੀ ਜੀ। ਹਾਂਜੀ, ਇਹ ਪਿੰਡ ਦਾ ਸਭ ਤੋਂ ਮੇਨ ਮਰਕਜ਼ ਕਹਿ ਸਕਦੇ ਹੋ ਤੁਸੀਂ, ਇਹ ਹੈ ਜੀ ਡਰਾਇੰਗ ਰੂਮ ਜਿਹੜਾ ਹੈ ਘਰ ਦਾ। ਇੱਕ ਵਿੰਡੋ ਹੈ, ਇਹ ਉਹਨਾਂ ਕਮਰੇ ਦੀ ਦੂਸਰੀ ਵਿੰਡੋ, ਯਾਨੀ ਕਿ ਘਰ ਪੱਕਾ ਹੈ ਲੇਕਿਨ ਨਾਲ ਹੀ ਜੁੜੇ ਹੋਏ ਕੱਚੇ ਕਮਰੇ ਵੀ, ਯਾਨੀ ਕਿ ਗਰਮੀ ਅਗਰ ਲੱਗੇ। ਹਾਂਜੀ, ਦੋ ਕਮਰੇ ਕੱਚੇ ਅਤੇ ਦੋ ਕਮਰੇ ਪੱਕੇ, ਚਾਰ ਕਮਰੇ ਉਸ ਵੇਲੇ ਪਿੰਡਾਂ ਦੇ ਵਿੱਚ, ਚਾਰ ਕਮਰੇ ਹੋਣਾ ਬੜੀ ਵੱਡੀ ਗੱਲ ਹੈ, ਕੋਈ ਅਮੀਰ ਬੰਦਾ ਹੀ ਹੁੰਦਾ ਸੀ ਜਿਹਦੇ ਘਰ ਦੇ ਚਾਰ ਕਮਰੇ ਹੁੰਦੇ ਸੀ। ਲਓ ਜੀ ਕਰੋ ਨਜ਼ਾਰਾ, ਇਹ ਹੈ ਜੀ ਡਰਾਇੰਗ ਰੂਮ ਸਰਦਾਰ ਮਨਮੋਹਨ ਸਿੰਘ ਜੀ ਹੋਣਾ ਦਾ, ਅਨਸਿਸਟਰਸ ਜਿਹੜੇ ਸਨ ਉਹਨਾਂ ਦੇ। ਇਹ ਨਾਲ ਹੀ ਲੱਗਾ ਹੋਇਆ ਹੈ ਉਹਨਾਂ ਦਾ ਡੋਨੇਸ਼ਨ ਦੇ ਵਿੱਚੋਂ ਹੀ, ਇਹ ਜਿਹੜੀ ਇਹ ਉਸ ਵੇਲੇ ਜਦੋਂ ਉਹ PM ਸਨ ਅਤੇ ਉਹਨਾਂ ਨੇ ਸ਼ਮਸੀ ਤਵਾਨਾਈ, ਯਾਨੀ ਕਿ ਸੋਲਰ ਪੈਨਲ ਦੀਆਂ ਜਿਹੜੀਆਂ ਲਾਈਟਸ ਸਨ ਆਪਣੇ ਵਿਲੇਜ ਵਾਸਤੇ ਜਿਹੜੀਆਂ ਨੇ ਗਿਫਟ ਕੀਤੀਆਂ ਸਨ ਔਰ ਇੱਥੇ ਲਾਈਆਂ ਗਈਆਂ ਸਨ। ਇਹ ਇੰਟਰਸਟ ਹੈ ਜੀ, ਔਰ ਇਹ ਉਹ ਲੋਕਾਂ ਵਾਸਤੇ ਵੀਡੀਓ ਹੈ ਜੋ ਲੋਕ ਕਹਿੰਦੇ ਨੇ ਕਿ ਵੀ ਪਾਕਿਸਤਾਨ ਦੇ ਅੰਦਰ ਕੋਈ ਚੀਜ਼ ਮਹਿਫੂਜ਼ ਨਹੀਂ ਹੈ ਔਰ ਹਰ ਚੀਜ਼ ਨੂੰ ਪਾਕਿਸਤਾਨੀ ਜਿਹੜੇ ਨੇ ਉਹ ਖਤਮ ਕਰ ਦਿੰਦੇ ਨੇ।
ਮੈਂ ਕੋਸ਼ਿਸ਼ ਕਰਦਾ ਹਾਂ ਇਹਨਾਂ ਬੱਚਿਆਂ ਨੂੰ ਨਾਲ ਲਵਾਂ ਔਰ ਉਸੇ ਜਗ੍ਹਾ ਦੇ ਉੱਤੇ ਚਲੇ ਜਾਵਾਂ, ਉਸੇ ਜਗ੍ਹਾ ਦੇ ਉੱਤੇ ਚਲੇ ਜਾਵਾਂ ਜਿੱਥੇ ਇਹਨਾਂ ਦਾ ਦੂਸਰਾ ਘਰ ਹੈ। ਮੈਂ ਇੱਥੋਂ ਦੀ ਵੀਡੀਓ ਸ਼ੁਰੂ ਕੀਤੀ ਸੀ ਕਿ ਇਹ ਹੈ ਉਹ ਪੰਜਾਬੀ ਸੂਰਮੇ ਦਾ ਘਰ ਡਾਕਟਰ ਮਨਮੋਹਨ ਸਿੰਘ ਦਾ, ਜਿਹਨੇ ਕਿ ਇੰਡੀਆ ਦੀ ਧਰਤੀ 'ਤੇ 10 ਸਾਲ ਆਪਣਾ ਰਾਜ ਬਣਾਈ ਰੱਖਿਆ, ਵਜ਼ੀਰ ਆਜ਼ਮ ਰਿਹਾ। ਇਸ ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਦੇ ਘਰ ਦੇ ਕਈ ਪ੍ਰਾਹੁਣੇ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਗਏ ਹੋਣਗੇ ਔਰ ਉਹਨਾਂ ਨੇ ਕਈ ਮਹਿਮਾਨ ਨਵਾਜ਼ੀਆਂ ਕੀਤੀਆਂ ਹੋਣਗੀਆਂ। ਅਸ਼ਰਫ ਔਰ ਮੋਣਾ ਵੀ ਇੱਥੇ ਹੀ ਮਿਲਦੇ ਰਹੇ ਹੋਣਗੇ ਇਸ ਘਰ ਦੇ ਵਿੱਚ ਵੀ। ਫਿਰ ਇਹਨਾਂ ਦੇ ਹੁਣ ਮੈਂ ਦੂਸਰੇ ਘਰ ਦਾ ਤੁਹਾਨੂੰ ਨਜ਼ਾਰਾ ਕਰਵਾਉਂਦਾ ਵਾਂ। ਇਸ ਸਾਈਡ ਦੇ ਉੱਤੇ ਉਹਨਾਂ ਦਾ ਦੂਜਾ ਘਰ ਹੈ, ਮੈਂ ਅੱਜ ਤੁਹਾਨੂੰ ਦਿਖਾ ਰਿਹਾ ਵਾਂ। ਡਾਕਟਰ ਸਰਦਾਰ ਮਨਮੋਹਨ ਸਿੰਘ ਜੀ ਦੀਆਂ ਯਾਦਾਂ ਜਿਹੜੀਆਂ ਪਾਕਿਸਤਾਨ ਗਹਿ ਵਿਲੇਜ ਦੇ ਨਾਲ ਡਿਸਟ੍ਰਿਕਟ ਚਕਵਾਲ ਔਰ ਕਦੀ ਡਿਸਟ੍ਰਿਕਟ ਹੁੰਦੀ ਸੀ ਜੇਹਲਮ, ਅਤੇ ਇਹ ਘਰ ਹੈ ਉਹਨਾਂ ਦਾ।